ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ ਯੂਟਿਊਬ ਚੈਨਲ ਕਿੰਗ ਕਬੱਡੀ 'ਤੇ। ਦੋਸਤੋ, ਅੱਜ ਪਿੰਡ ਘੁਮਾਣਾ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਹੁਤ ਵੱਡਾ ਕਬੱਡੀ ਕੱਪ ਕਰਵਾਇਆ ਜਾ ਰਿਹਾ। 17 ਜਨਵਰੀ 2023 ਨੂੰ 6 ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ ਅਤੇ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਕਿ ਕਿਹੜੀਆਂ ਕਿਹੜੀਆਂ ਕਲੱਬਾਂ ਖੇਡਣਗੀਆਂ ਅਤੇ ਹੋਰ ਕੀ ਕੁਝ ਖਾਸ ਹੋਵੇਗਾ। ਸੋ ਦੋਸਤੋ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਵੀਡੀਓ ਨੂੰ ਦੋਸਤੋ ਚੰਗੀ ਲੱਗਣ ਉੱਤੇ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਤਾਂ ਚਲੋ ਦੋਸਤੋ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਸੱਦਿਆ ਹੋਇਆ 6 ਇੰਟਰਨੈਸ਼ਨਲ ਕਲੱਬਾਂ ਦੇ ਮੈਚ ਕਰਵਾਏ ਜਾਣਗੇ। ਜੇ ਕਲੱਬਾਂ ਦੀ ਗੱਲ ਕਰੀਏ ਕਿ ਕਿਹੜੀਆਂ ਕਿਹੜੀਆਂ ਕਲੱਬਾਂ ਖੇਡਣਗੀਆਂ, ਤਾਂ ਦੋਸਤੋ ਇਸ ਟੂਰਨਾਮੈਂਟ ਉੱਤੇ ਅੱਜ ਬਾਬਾ ਨਾਮਦੇਵ ਕਬੱਡੀ ਕਲੱਬ ਘੁਮਾਣਾ ਅਤੇ BBS ਕਬੱਡੀ ਕਲੱਬ ਰੁੜਕਾ ਕਲਾਂ, ਅਤੇ ਤੀਸਰੀ ਕਲੱਬ ਆ ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ ਤੋਤਾ ਸਿੰਘ ਵਾਲੇ ਦੀ, ਅਤੇ ਚੌਥੀ ਕਲੱਬ ਆ ਸ੍ਰੀ ਗੁਰੂ ਅਰਜਨ ਦੇਵ ਕਬੱਡੀ ਕਲੱਬ ਚੋਲਾ ਸਾਹਿਬ, ਅਤੇ ਪੰਜਵੀਂ ਕਲੱਬ ਆ ਬਾਬਾ ਬਿਧੀ ਚੰਦ ਕਬੱਡੀ ਕਲੱਬ ਫਰੰਦੀਪੁਰ, ਅਤੇ ਛੇਵੀਂ ਕਲੱਬ ਆ DAB ਕਬੱਡੀ ਕਲੱਬ ਕੈਲੀਫੋਰਨੀਆ ਜਲੰਧਰ ਦੀ। ਦੋਸਤੋ, ਇਸ ਟੂਰਨਾਮੈਂਟ ਦਾ ਫਸਟ ਪ੍ਰਾਈਜ਼ ਆ 1 ਲੱਖ ਅਤੇ ਸੈਕਿੰਡ ਪ੍ਰਾਈਜ਼ ਆ 75,000। ਬੈਸਟ ਰੇਡਰ ਅਤੇ ਜਾਫੀ ਲਈ ਸਰਪ੍ਰਾਈਜ਼ ਰੱਖੇ ਗਏ ਨੇ। ਅਤੇ ਦੋਸਤੋ, ਅੱਜ ਇਸ ਟੂਰਨਾਮੈਂਟ ਉੱਤੇ ਆਪਣੀ ਮਾਂ ਖੇਡ ਕਬੱਡੀ ਦੇ ਸੁਪਰ ਸਟਾਰ ਰੇਡਰ ਸ਼ੰਕਰ ਸਿੱਧਵਾਂ ਵਾਲੇ ਦਾ ਮੋਡੀਫਾਈ ਤਿਆਰ ਕੀਤੀ ਹੋਈ ਲੰਡੀ ਜੀਪ ਦੇ ਨਾਲ ਉਸੇ ਸਨਮਾਨਿਤ ਕੀਤਾ ਜਾਵੇਗਾ। ਅਤੇ ਦੋਸਤੋ, ਆਪਣੇ ਇਸ ਯੂਟਿਊਬ ਚੈਨਲ ਵੱਲੋਂ ਸ਼ੰਕਰ ਸਿੱਧਵਾਂ ਵਾਲੇ ਵੀਰੇ ਨੂੰ ਬਹੁਤ ਬਹੁਤ ਮੁਬਾਰਕਾਂ, ਅਤੇ ਤੁਸੀਂ ਵੀ ਦੋਸਤੋ ਕਮੈਂਟ ਸੈਕਸ਼ਨ ਦੇ ਵਿੱਚ ਮੁਬਾਰਕਾਂ ਜ਼ਰੂਰ ਦਿਓ। ਤਾਂ ਦੋਸਤੋ, ਇਹ ਸੀ ਕੁਝ ਅੱਜ ਦੇ ਕਬੱਡੀ ਕੱਪ ਦੇ ਬਾਰੇ ਜਾਣਕਾਰੀ। ਆਪਾਂ ਮਿਲਦੇ ਹਾਂ ਦੋਸਤੋ ਨਵੀਂ ਵੀਡੀਓ ਦੇ ਨਾਲ, ਨਵੇਂ ਕਿਸੇ ਟੋਪਿਕ ਦੇ ਨਾਲ। ਧੰਨਵਾਦ ਜੀ।